सारी उम्र उनका सिरी बन के रह जाएगा ते मैं नौकर नाले थोड़े रोटे पका देगी नाले उन्हां दी हुण तेरी आप ही ना तैनू तेरा पुत्त बन के दिखाऊंगी तू फिकर ना कर मां चुप हो जा ਭੈਣੇ ਮੈਂ ਤਾਂ ਕਹਿੰਦੀ ਸੀ ਕਿਰਾ ਸਮਝਾ ਕੇ ਦੇਖ ਲੈ ਅਮਨ ਨੂੰ ਹੋਰ ਆਪਾਂ ਕੁੜੀ ਤੋਰ ਦਿੰਨੇ ਆ ਤੂੰ ਕਾਹਨੂੰ ਉਹਦੇ ਪਿੱਛੇ ਲੱਗੀ ਪਈ ਐ ਪਿੱਛੇ ਦੀ ਗੱਲ ਨਹੀਂ ਹੈਗੀ ਹੁਣ ਉਹ ਕਿਹੜਾ ਨਿਆਣੀ ਆ ਉਹ ਸਾਰੀ ਗੱਲ ਸਮਝਦੀ ਐ ਮੈਂ ਤਾਂ ਉਹਨੂੰ ਬਥੇਰਾ ਕਿਹਾ ਪਰ ਉਹ ਹੁਣ ਮੰਨਦੀ ਨਹੀਂ ਭਾਈ ਮੈਨੂੰ ਵੀ ਉਹਦੇ ਮਾਗਰੀ ਲੱਗਣਾ ਪਊ ਨਾਲੇ ਜਵਾਕੜੀ ਦੇਖ ਪਹਿਲਾਂ ਮੈਂ ਛੋਟੀ ਉਮਰ 'ਚ ਉਹਦਾ ਵਿਆਹ ਕਰਤਾ ਮੈਂ ਤਾਂ ਉਹਦੀ ਪਹਿਲਾਂ ਜ਼ਿੰਦਗੀ ਖਰਾਬ ਕਰਤੀ ਉਹੀ ਆ ਹੁਣ ਮੈਨੂੰ ਮੂਰੇ ਭੁਗਤਣਾ ਪੈਂਦਾ ਹੁਣ ਤਾਂ ਜਿਵੇਂ ਉਹ ਚਾਹੁੰਦੀ ਐ ਮੈਂ ਤਾਂ ਉਵੇਂ ਹੀ ਕਰੂੰਗੀ चल देख ला मैं ताई कहिंदी सी बग जांदी वधिया सीगी रोज रोज घर नहीं बस बस दे की हो गया मामी कुछ नहीं अस्ता गल्लां ही करदे सी पुत्त मैं ताई कहिंदी सी तेरी मां नूं वी गिरां भेज दिंने आ देख लैने आ आके देख लैने आ देखण नूं केड़ा कोई ओह होवेगा छड्डो परे इन्हां गल्लां नूं मामी मैं एक फैसला ले लिया भी मैं पढ़ना गा तां बस पढ़ना गा उन्हां दीआं गल्लां हुण अपने घरे छड्ड दो सवेर हुंदी आ उन्हां दीआं गल्लां नाल शाम हुंदी आ उन्हां दीआं गल्लां नाल आपां दस कि उन्हां दा कुछ देणा सीगा जदों अगले ने बरतण वाला कोई माहौल ही नहीं छड्डिया नहीं पुत्त असीं तां ही कहिंदे आ वी घर बसिआ रवे काहनूं रोज रोज करने सौखे नहीं हैगे ਉਹ ਮੇਰੀ ਗੱਲ ਸੁਣ ਮਾਮੀ ਵਸਾਉਣ ਵਾਸਤੇ ਮੇਰੀ ਮਾਂ ਨੇ ਵਿਆਹਿਆ ਸੀ ਕਿ ਮੈਨੂੰ ਇੱਥੇ ਬਿਠਾਉਣ ਵਾਸਤੇ ਵਿਆਹਿਆ ਸੀ ਉਹਨਾਂ ਨੂੰ ਜਦੋਂ ਵਸਾਉਣਾ ਹੀ ਨਹੀਂ ਆਇਆ ਉਹਨਾਂ ਨੇ ਤਾਂ ਹੁਣ ਐਡੇ ਐਡੇ ਮੂੰਹ ਅੜਦੇ ਨੇ ਰੋਜ਼ ਦੱਸ ਕਿੱਥੋਂ ਗੁੱਟੀਆਂ ਜਾਣਗੀਆਂ ਉਹਨਾਂ ਕੋਲੇ ਮਾਂ ਮੇਰੀ ਗੱਲ ਸੁਣ ਮੈਂ ਤਾਂ ਐਂ ਕਹਿੰਦੀ ਸੀ ਮੈਂ ਜਾਣੀ ਆਂਗੀ ਆੜਤੀ ਕੋਲੇ ਤੇ ਮੈਂ ਪੈਸੇ ਫੜ ਕੇ ਐਡਮਿਸ਼ਨ ਕਰਾ ਕੇ ਆਉਣੀ ਆ ਮਾਮੀ ਬਣ ਕੇ ਇਹ ਗੱਲਾਂ ਨੂੰ ਛੱਡ ਦਿਓ ਤੇ ਕਿੱਥੇ ਜਾਣਾ ਮਨ ਪੁੱਤਾਂ ਜਾਣਾਗਾ ਮਾਮਾ ਮੈਂ ਬਸ ਆੜਤੀ ਕੋਲੇ ਜਾਂਦੀ ਸੀ ਪੈਸੇ ਜੇ ਫੜ ਕੇ ਲਿਆਉਣੇ ਮੈਂ ਐਡਮਿਸ਼ਨ ਕਰਾਉਣੀ ਆ ਆਪਦੀ ਓਹੋ ਫਿਰ ਮੈਂ ਤੇਰੇ ਨਾਲ ਬਾਤ ਚੱਲਦਾਗਾ हाँ आ तो मेरे दिमाग च नहीं आई भी मैं तेनू नाल ले जा मैं वो हरजीत नू कही बैठी हैगी चल हुण उहनू पुछदी आ जे तां उह वग गया ठीक है कल भी उसे ने मेरा तां मैं समरवाती गल ते जे तां हुण जाऊगा ठीक है नहीं मामा तू वग जी आड़ती कोले करन की जाना आपां लै दसी तां जानी भी एडमिशन करवाउणी आ आपदी ओ मैं तां तैनू ऐ कहना पुत्त हले भी डुल्ले बिना दा कुछ नहीं बिगड़ा झोली च पै जाणगे जे तू आ पढ़ाइयां पढ़ूइयां दे चक्करां च पै गई तेरे 5-7 लख रुपया उहीं लग जूगा आके 5-7 लाख ही लग जूगा कोई गल नहीं आपकी जिंदगी वास्ते लाऊंगी 5-7 लाख पहला उ 35-40 लाख ला के की बन गया मिली है बदनामी उन्होंने भी तो हम 5-6 लाख असी दे दिता मैं आपकी कुड़ी से 5-7 लाख ला के जिंदगी का बना लूंगी तू भी एवं उन्होंने हाँ च हाँ मिलाना वीरा ओहो मैं भैने ता गल कर दा भी घर बसया रह जूगा मैं ता कहना भी उन्होंने लक्षण नहीं घर बसाने वाले बथेरा उन्होंने मूँह कन्नी देख लिया नाले मेरी गल सुन पुत अपना सारा सौदा मुक्या पे बारी बारी शहर जाने तू सारा सौदा भी ले आई चंगा हाँ हाँ वहां कोई गल नहीं मैं ले आऊंगी सारा सौदा नाले मामा मैनू पता गा तुसी मेरे मारे इत्थे बैठे होंगे कोई गल नहीं हुण तुसी नहीं तां मां दी चिंता छड्ड दो मैं आपदी पढ़ाई पूरी करूं ते मां दा ध्यान भी रखूंगी तुसी भी आपदा जवाकां दा जाके देख लियो अज जां कल नूं तुसी भी चल आपदा घर सांभो भाई जाके धन्नवाद आ तुहाडा जिहड़ा तुसी माड़ा जिहा फोन करे तो भज्जे आउणे अपना फिर ठीक है नहीं फिर मैं बग चलना पुत तेरे हां हां मामा कोई गल नहीं चलो तुसी आहो कर लो मामी बन के तू रोटी टुक दा कर ली चंगा ते माड़ा जिहा टाइम लग जूगा सानू नहीं तां मैं सारा साफ करके उहने पैसे ले उहने सौदा लेके आऊंगी जे कोई चीज तां मंगाउणी है मामी दस दे ना ना कोई ना मैं तां कुछ नहीं मंगाउणा चल ठीक है चंगा चल हरजीत जाऊ गई पुत हुण कल इन्ना तां उहनूं मैं कह के आया डिंपल नूं भई कल नूं ना जवाब दे दे अज नहीं उह तैनूं कहिंदा लैके जाऊ तैनूं हां हां जे तां वग गया ठीक है नहीं चल मैं ते मामा वग जांगे फिर हां देख ला पता लै ला दस दी फिर हां हां चल चल ही कुट लै दे मैनूं नाले ल्याउनी आ डिंपल मैं कर सारा समान सांभ दे ਤੇ ਫਿਰ ਆਪਾਂ ਜਾਣਾ ਕਿ ਫਿਰ ਲੇਟ ਹੋ ਜਾਗੇ ਹੱਥ ਨੇ ਸੰਧੀ ਦਰ ਲਾਉਣੀ ਹੁੰਦੀ ਹੈ ਹਾਂ ਮੈਂ ਤਾਂ ਰੱਖੀ ਜਾਣੀ ਬਸ ਸਾਰਾ ਸਮਾਨ ਠੀਕ ਹੈ ਲੈ ਭੈਣ ਵੀ ਆ ਗਈ ਤੈਨੂੰ ਡਿੱਕੇ ਦੇ ਭੈਣੇ ਬਤਾ ਅੱਛਾ ਅੱਛਾ ਹੋ ਗਏ ਤਿਆਰ ਹਾਂ ਤਿਆਰ ਹੀ ਆਗੇ ਹਾਂ ਚੱਲੇਗਾ ਮੇਰਾ ਹਾਂ ਬਾਗ ਚੱਲਾਂਗੇ ਹਾਂ ਬਾਗ ਚੱਲਾਂਗੇ ਸਤ ਤਿਆਰ ਹੀ ਆ ਅੱਛਾ ਅੱਛਾ ਪਰ ਮੈਂ ਗਦਸ ਗਿਆ ਹਾਂ ਮੈਂ ਇੱਕ ਵਾਰ ਹੋਰ ਸੋਚ ਲਾ ਹਨਾ ਵੀ ਰੁਪਏ ਲਾਉਣੇ ਆ ਕੱਲ ਨੂੰ ਉਹ ਕਹਿੰਦਾ ਇੰਨੇ ਰੁਪਏ ਲੈ ਕੇ ਬਰਬਾਦ ਨਾ ਹੋਇਆ ਰੁਪਏ ਸਾਰੇ ਉਹੀ ਗੱਲ ਬਾਈ ਪਹਿਲਾਂ ਆਹੀ ਗੱਲ ਮਾਮਾ ਮਾਮੀ ਕਹਿ ਕੇ ਹਟੇ ਸੀ ਮੈਂ ਆਪਦਾ ਫੈਸਲਾ ਲੈ ਲਿਆ ਵੀ ਮੈਂ ਪੜ੍ਹਨਾ ਗਾ ਤੁਸੀਂ ਇਹ ਗੱਲ ਦੀ ਚਿੰਤਾ ਨਾ ਕਰੋ ਭਾਬੀ ਬਣ ਕੇ ਬਾਈ ਬਣ ਕੇ ਨਾ ਉਹਨਾਂ ਦੀ ਗੱਲ ਹੀ ਨਾ ਛੇੜੋ ਮੈਂ ਤਾਂ ਖੇਚ ਚੜ ਲੱਗ ਗਈ ਉਹਨਾਂ ਦੇ ਨਾਂ ਤੇ ਦੇਖ ਭਾਈ ਪਤਾ ਕੀ ਹੈ ਭੈਣੇ ਉਹਨਾਂ ਦੀ ਗੱਲ ਤਾਂ ਕੀ ਨਾ ਕਰੀਏ ਐ ਆ ਵੀ ਅੱਜ ਪੈਸੇ ਲਾ ਦੇਂਗੀ ਕੱਲ ਨੂੰ ਪਛਤਾਏਂਗੀ ਫਿਰ ਕਹੇਂਗੀ ਮੇਰੇ ਲਾਗੇ ਰਹਿੰਦੇ ਵੀ ਕਿਸੇ ਨੇ ਮੈਨੂੰ ਮੱਤ ਨਹੀਂ ਸੀ ਦਿੱਤੀ ਉਹ ਚੱਲ ਕੋਈ ਗੱਲ ਨਹੀਂ ਉਹਨਾਂ ਨੂੰ ਕਿਹੜਾ ਕੋਈ ਇਹੋ ਆਗਾ ਪੈਸੇ ਲੱਗਿਆਂ ਦਾ ਉਹਨਾਂ ਨੇ ਇੰਨੇ ਦਿੱਤੇ ਆਪਾਂ ਕੋਈ ਕਦਰ ਪਾਈ ਹੈ ਭਾਈ ਉਹ ਤਾਂ ਹੈ ਹੁਣ ਇੰਨੇ ਰੁਪਏ
ਤੁਸੀਂ ਲਟਾਤੇ ਦੁੱਧ ਦੀ ਕਦਰ ਪਾਉਣਗੇ। ਹਾਂ ਮੈਂ ਤਾਂ ਆਪਦੇ ਸਾਰੇ ਸੁਪਨੇ ਵੀ ਮਾਰਤੇ ਸੀ ਵੀ ਚੱਲ ਕੋਈ ਗੱਲ ਨੀ ਮੇਰਾ ਵਿਆਹ ਹੋ ਗਿਆ ਚੱਲ ਛੱਡੋ ਜਿਵੇਂ ਅਗਲਾ ਕਹਿੰਦਾ ਸੀ ਉਵੇਂ ਢਲੀ ਜਾਂਦੇ ਸੀ। ਹੁਣ ਭਾਈ ਹੁੰਦਾ ਇਹ ਹਾਲਾਤ ਹੁੰਦੇ ਨੇ, ਅੱਜ ਹਾਲਾਤ ਇਹੋ ਜਿਹੇ ਨੇ ਵੀ ਤੇਰਾ ਜੀ ਨੀ ਕਰਦਾ ਦੇਖ ਤੂੰ ਤਾਂ ਉਹਨਾਂ ਦਾ ਨਾਂ ਵੀ ਲੈਣੋ ਕਰਦੀ ਆ ਹਨਾ ਵੀ ਮੈਂ ਉਹਨਾਂ ਦਾ ਨਾਂ ਵੀ ਨਾ ਲਵਾਂ। ਕੱਲ ਨੂੰ ਹਾਲਾਤ ਇਹੋ ਜਿਹੇ ਬਣ ਜਾਣ ਤੂੰ ਕਹੇ ਵੀ ਭਾਈ ਮੈਂ ਉੱਥੇ ਜਾਣਾ ਫਿਰ ਜਿਹੜੀ ਐਡਮਿਸ਼ਨ ਇੰਨੇ ਪੈਸੇ ਲਾਏ ਹੋਣਗੇ ਇਹ ਵੀ ਬਰਬਾਦ ਜਾਣਗੇ। ਫਿਕਰ ਨਾ ਕਰ ਭਾਬੀ ਹੁਣ ਤਾਂ ਮੈਂ ਜਾਂਦੀ ਨਹੀਂ ਹੈਗੀ ਉੱਥੇ ਕਿਸੇ ਵੀ ਹਾਲ ਤੇ ਮੈਂ ਜਾਣਾ ਹੀ ਨਹੀਂ ਹੈਗਾ ਜੋ ਮਰਜ਼ੀ ਕਰ ਲੈਣ। ਜਦੋਂ ਉਹਨਾਂ ਨੇ ਨਫ਼ਰਤੀ ਪਾਈ ਲਈ ਨਾ ਜੀ ਪਾਤੀ ਦਿਲ ਦੇ ਵਿੱਚ ਇਦੂ ਬਾਅਦ ਦੇ ਵਿੱਚ ਕੀ ਕਰਨਗੇ ਪਤਾ ਲੱਗ ਗਿਆ ਆਪਾਂ ਨੂੰ ਵੀ ਉਹਨਾਂ ਦੇ ਮਨ ਦੇ ਵਿੱਚ ਕੀ ਹੈਗੀ। ਆਪਾਂ ਇੰਨੇ ਚੰਗੇ ਸਮਝਦੇ ਸੀ ਨਿਕਲੇ ਉਹ ਕੀ ਨੇ ਬੁਰਾ ਹਾਲ ਆ ਜਮਾ ਬੁਰਾ ਸੰਸਾ ਨੀ ਕਰਦਾ ਆਪਣੇ ਘਰ ਨੂੰ ਭਾਵੇਂ ਲੋਕ ਲੁੱਟ ਕੇ ਖਾ ਜਾਣ ਹੈ ਲੋਕਾਂ ਦੇ ਘਰਾਂ ਦੀ ਰਖਵਾਲੀਆਂ ਕਰਦਾ ਫਿਰ ਤਾਂ ਮਾਂ ਤਾਂ ਸ਼ਰਮੀ ਲਾਈ ਹੋਈ ਆ। ਉਹੀ ਤਾਂ ਗੱਲ ਆ ਪਤਾ ਕੀ ਹੈ ਲੈ ਵੀ ਤੂੰ ਆਪਦੇ ਘਰੇ ਆ ਜਾ ਉਹਨਾਂ ਦੇ ਘਰੇ ਬੈਠਣ ਨੂੰ ਉਹ ਮਾਮੇ ਵਰਗੇ ਹੈਗੇ ਤਾਂ ਹੈਗੇ ਨੇ ਤੇਰੇ ਉਹ ਵੀ ਤਾਂ ਬੁੜੇ ਨੇ ਉਹ ਕਿਹੜਾ ਗਾਹਾਂ ਗੱਭਰੂ ਨੇ ਵੀ ਉਹ ਬੈਠੇ ਨੇ। ਹੁਣ ਮੈਂ ਤਾਂ ਕਿਸੇ ਪਾਸੇ ਜਾਣ ਜੋਗਰਾ ਨਾ ਖੇਤ ਜਾਣ ਜੋਗਰਾ ਨਾ ਕੋਈ ਹੋਰ ਕੰਮ ਕਰਨ ਜੋਗਰਾ ਹੁਣ ਨਾ ਘਰੇ ਟੈਂਪਲ ਨੂੰ ਕੱਲੀ ਛੱਡ ਕੇ ਜਾਣ ਜੋਗਾ ਕੋਈ ਪਸ਼ੂਆਂ ਦਾ ਕੰਮ ਆਗਾ। ਸਹੀ ਗੱਲ ਆ ਚੱਲ ਫਿਰ ਮੇਰੀ ਗੱਲ ਸੁਣ ਆਪਾਂ ਚੱਲਦੇ ਆ ਪਤਾ ਮੈਂ ਵੀ ਇੱਕ ਸੂਟ ਜਿਹਾ ਲੈ ਆਉਂਗੀ ਬਾਜ਼ਾਰੋਂ ਫਿਰ ਵਿਆਹ ਆ ਰਿਹਾ ਉਹਨਾਂ ਦਾ ਫਿਰ ਸਵਾ ਲੂੰਗੀ ਹਨਾ। ਅੱਛਾ ਅੱਛਾ ਚੱਲ ਕੋਈ ਗੱਲ ਨਹੀਂ ਭਾਬੀ ਜੇ ਹਜੇ ਤਾਂ ਟਾਈਮ ਪਿਆ ਫਰਵਰੀ 'ਚ ਵਿਆਹ ਤਾਂ ਉਹਨਾਂ ਦਾ ਪਹਿਲਾਂ ਤੇਰਾ ਪਿਓ ਬੈਠਾ ਉੱਥੇ ਹੁਣ ਤੂੰ ਲੱਗ ਜਾ ਸੂਟਾਂ ਨੂੰ ਹੁਣੀ ਚੱਲ ਕੋਈ ਨਹੀਂ ਦੇਖ ਆਵਾਂਗੇ ਆਪਾਂ ਜੇ ਪਸੰਦ ਆਏ ਲੈ ਆਵਾਂਗੇ। ਹਾਂ ਚਾਹ ਵੀ ਆ ਫਿਰ ਪਹਿਲੇ ਨਾ ਨਾ ਚਾਹ ਤਾਂ ਨਹੀਂ ਪੀਣੀ ਜੇ ਤਾਂ ਚੱਲਣਾ ਚੱਲੋ ਜੇ ਭਾਈ ਕੋਈ ਕੰਮ ਆ ਮੈਂ ਮਾਮੇ ਨੂੰ ਲੈ ਜੂੰਗੀ। ਨਹੀਂ ਨਹੀਂ ਕੰਮ ਕੋਈ ਨਹੀਂ ਹੈਗਾ ਚਲੋ ਅਸੀਂ ਤੁਹਾਡੇ ਕਰਕੇ ਤਿਆਰ ਬੈਠੇ ਆ। ਚਲ ਫਿਰ ਪਹਿਲੇ ਮੈਂ ਆ ਗਿਆ। ਚੰਗਾ ਚੰਗਾ ਲਾ ਦੇ ਗੁੰਡੇ ਕਾਂਡੇ ਆ ਜਾ ਭਾਬੀ ਚਲੋ। ਵੀਰੇ ਪੁੱਤ ਆਨਾ ਤੂੰ ਗਿਣ ਕੇ ਸਿੱਟ ਲਾ ਬੋਰੀਆਂ ਤੈਨੂੰ ਕਿੰਨੀਆਂ ਚਾਹੀਦੀਆਂ। ਨਾ ਕੋਈ ਨਹੀਂ ਤਾਈ 10 ਬੋਰੀਆਂ ਸਿੱਟਣੀਆਂ ਜੀ ਸਿੱਟਣੀਆਂ ਹੀ ਅਸੀਂ। ਨਾਲੇ ਐਂ ਕਰੀ ਸਾਨੂੰ ਨਾ ਪਰਸੋਂ ਤੱਕ ਮੋੜ ਜੀ ਪੁੱਤ ਇੱਕ ਮੈਂ ਤੈਨੂੰ ਜਵਾਬ ਨਹੀਂ ਦਿੱਤਾ ਫਿਰ ਉਹਨੇ ਦੇਖ ਲਾ ਹਰਜੀਤ ਨੇ ਵੀ ਰੇ ਸਿੱਟਣੀ ਫਿਰ ਐਵੇਂ ਸਾਡਾ ਵੀ ਹਿੱਸੇ ਵਾਲਾ ਕੰਮ ਹੈਗਾ। ਨਾ ਕੋਈ ਨਹੀਂ ਤਾਈ ਮੈਂ ਹਰਜੀਤ ਬਾਈ ਨੂੰ ਪੁੱਛਿਆ ਸੀਗਾ ਜੀ ਤੇ ਉਹਨੂੰ ਪੁੱਛ ਕੇ ਲੈ ਕੇ ਗਿਆ ਜੀ। ਕੋਈ ਨਹੀਂ ਮੈਨੂੰ ਵੀ ਪਤਾ ਜੀ ਤੁਹਾਡਾ ਕੰਮ ਦਾ ਟਾਈਮ ਆ ਨਾ ਜੀ ਤੁਸੀਂ ਵੀ ਰੇ ਸਿੱਟਣੀ ਆ ਤੇ ਕੋਈ ਨਹੀਂ ਮੈਂ ਪਰਸੋਂ ਨੂੰ ਵਾਪਸ ਕਰ ਦੂੰਗਾ ਰੇ। ਹਾਂ ਪੁੱਤ ਬਣ ਕੇ ਬਸ ਮੋੜ ਜੀ ਫਿਰ ਐਵੇਂ ਆਇਆ ਨਾ ਫਿਰ ਮੇਰੇ ਨਾਲ ਉਹ ਔਖਾ ਭਾਰਾ ਹੋਊਗਾ। ਨਾ ਨਾ ਕੋਈ ਨਹੀਂ ਤਾਈ ਮੈਂ ਆਪੀ ਪਰਸੋਂ ਨੂੰ ਵਾਪਸ ਕਰ ਦੂੰਗਾ। ਹਾਂ ਹੋਰ ਚਾਹ ਚੂ ਦੱਸ ਜੇ ਵੀਰੇ ਦਾ ਬਣਾਵਾ ਗੁੱਟ। ਨਾ ਧੰਨਵਾਦ ਜੀ ਚੱਲ ਚੰਗਾ ਚੱਲ ਬਾਈ ਹਰਦੀਪ ਸਬਜ਼ੀ ਲੈ ਲਓ ਭਾਜੀ ਸਬਜ਼ੀ ਤਾਜ਼ੀ ਸਬਜ਼ੀ ਆ ਭਾਜੀ ਸਬਜ਼ੀ ਲੈ ਜਾਓ ਭਾਜੀ ਮੇਥੇ ਲੈ ਜਾਓ ਭਾਜੀ ਸਬਜ਼ੀ ਤਾਜ਼ੀ ਹੁਣੀ ਤੋੜ ਕੇ ਲਿਆਂਦੀ ਆ ਵੀਰਾ ਖਿੰਦਰੇ ਭਾਜੀ ਸਬਜ਼ੀ ਲੈ ਜਾਓ ਆਉਣੀ ਆਉਣੀ ਆ ਜਾਂਟੇ ਭਾਈ ਆ ਗਈ ਆ ਜਾਓ ਭਾਈ ਆ ਜਾਓ ਅੱਜ ਧੁੰਦ ਜ਼ਿਆਦੇ ਪੈਂਦੀ ਸੀ ਬਈ ਮੈਂ ਤਾਂ ਕਦੋਂ ਹੁੰਦੀ ਤੈਨੂੰ ਡਿੱਕੀ ਜਾਂਦੀ ਸੀ ਅੱਜ ਹੱਥ ਠੜ ਕੇ ਵੜਦੇ ਕਰਦੇ ਤੇ ਮੇਰਾ ਮੇਥੇ ਮਸਾ ਵੱਢਣ ਮੈਂ ਹਾਂ ਚੱਲ ਕੋਈ ਨਹੀਂ ਅੱਜ ਨਾ ਅਮਨ ਗਈ ਹੋਈ ਆ ਹਲੇ ਸ਼ਹਿਰ ਹੁਣ ਆਉਂਦੀ ਨੂੰ ਬਣਾ ਕੇ ਰੱਖੂ ਕੀ ਹੈ ਤੇਰੇ ਕੋਲੇ ਮੇਥੇ ਕੱਢ ਲਓ ਜੀ ਠੰਡਾ ਭੁਰਜੀ ਬਣਾ ਲਿਓ ਲੈ ਲੈ ਤੂੰ ਤਾਂ ਅੱਜ ਵਧੀਆ ਹੈਗਾ ਜੋ ਮੈਨੂੰ ਕਹਿ ਕੇ ਗਈ ਸੀ ਕਹਿੰਦੀ ਮਾਂ ਮੇਥੇ ਵਾਲੇ ਪਰੌਂਠੇ ਬਣਾ ਕੇ ਨਹੀਂ ਆਈ ਅੱਛਾ ਅੱਛਾ ਹੋਰ ਲੈ ਦੋ ਤਿੰਨ ਗੁੱਟੀਆਂ ਦੇ ਦੇ ਫਿਰ ਕੱਢ ਲਓ ਜੀ ਕੱਢ ਲਓ ਜਿਹੜੇ ਹੁਣ ਫਿੱਟ ਆਉਂਦੀਆਂ ਉਹ ਕੱਢ ਲਓ ਹਾਂ ਚੱਲ ਆ ਵਧੀਆ ਇੱਕੋ ਜਿਹਾ ਹੋਰ ਕੱਢ ਲਓ ਹਾਂ ਨਾ ਬਸ ਤਿੰਨ ਕੁ ਗੁੱਟੀਆਂ ਵਾਧੂ ਨੇ ਅੱਛਾ ਜੀ ਠੀਕ ਹੈ ਜੀ ਕਿੰਨੇ ਦੀਆਂ ਹੋ ਗਈਆਂ ਇਹ ਜੀ 10 ਰੁਪਏ ਗੁੱਟੀ ਹੈ ਅੱਛਾ ਹਾਂਜੀ ਆ ਲੈ ਫੜ ਅੱਜ ਇੱਕ 20 ਵੱਧ ਗਏ ਤੇਰੇ ਬੰਨੀ ਕੋਈ ਨਹੀਂ ਫੇਰ ਕਰ ਲੈ ਸਾਸੂ ਕੋਈ ਹੋਰ ਕੱਲ ਨੂੰ ਫੇਰ ਲੈ ਲਾਂਗੇ ਸਾਬ ਜੀ ਹੋਰ ਕੋਈ ਚਾਹ ਪਾਣੀ ਪੀਣਾ ਤਾਂ ਦੱਸ ਬਸ ਬਸ ਮੈਂ ਲੇਟ ਹੋ ਰਿਹਾ ਹੁਣ ਹਾਂ ਚੱਲ ਚੰਗਾ ਹੋਰ ਤੇਰੇ ਪੋਤੇ ਪੋਤੀਆਂ ਠੀਕ ਨੇ ਸਭ ਠੀਕ ਨੇ ਜੀ ਹਾਂ ਹਾਂ ਹੁਣ ਤਾਂ ਮੌਜ ਮਾਰਦਾ ਮੈਂ ਖੁਸ਼ੀ ਨਾਲ ਗੱਲਾਂ ਕਰਦਾ ਸਾਰੀਆਂ ਹਾਂ ਚੱਲ ਵਧੀਆ ਪੋਤਾ ਮੇਰਾ ਫੌਜੀ ਹੈ ਹਾਂ ਤੇ ਮੇਰਾ ਮੁੰਡਾ ਮਹਾਲੀ ਰਹਿੰਦਾ ਡੀਲਰ ਪ੍ਰਾਪਰਟੀ 'ਚ ਹਾਂ ਚੱਲ ਵਧੀਆ ਵਧੀਆ ਰਾਜ ਸਾਹਿਬ ਜੀ ਦੇ ਸ਼ੌਂਕ ਵਾਲੇ ਨੇ ਉਹ ਚੱਲ ਵਧੀਆ ਰੱਬ ਨੇ ਰੰਗ ਪਾਕ ਲਿਆ ਇਹਨਾਂ ਨੇ ਪੈਰਾਂ 'ਚ ਜਰਾਬਾਂ ਜਰੂਬਾਂ ਪਾ ਲਿਆ ਇਕੱਠਾ ਇਹ ਜੇ ਮੈਂ ਜਾ ਕੇ ਮੇਥੇ ਮੁੱਥੇ ਵੜਨਾ ਭੁੱਜ ਜਾਂਦੀਆਂ ਨੇ ਹਾਂ ਫਿਰ ਮੈਂ ਲਾਉਣੀ ਆ ਮੈਂ ਹੋਰ ਨਵੀਆਂ ਕਿੱਥੋਂ ਪਾਵਾਂ ਇਹ ਗੱਲ ਹੈ ਜੀ ਠੀਕ ਹੈ ਠੀਕ ਹਾਂਜੀ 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 ਬੜਾ ਹੀ ਸੋਹਣੇ ਨੇ ਮੇਥੇ ਤਾਂ ਕੱਚੇ ਕੱਚੇ ਨੇ ਹਨਾ ਹੋਰ ਨਹੀਂ ਚੱਲ ਅੱਜ ਆਵਣ ਤਾਂ ਖੁਸ਼ ਹੋ ਜੂ ਖਾ ਕੇ ਮੇਥੇ ਵਾਲੇ ਪਰੌਂਠੇ ਹੋਰ ਉਹ ਨਿਆਣੀ ਕਿੰਨੇ ਦੀ ਕਹਿੰਦੀ ਸੀ ਆ ਤਾਂ ਭੈਣੇ ਵਧੀਆ ਕਰੇ ਮੇਥੇ ਲੈ ਲੈ ਮੇਥੇ ਮੈਨੂੰ ਬਹੁਤ ਪਸੰਦ ਨੇ ਬੇ ਕੋਈ ਨਹੀਂ ਤੂੰ ਖਾ ਲਈ ਪਰੌਂਠੇ ਤੇਰੇ ਵਾਸਤੇ ਵੀ ਵਿੱਚੀ ਬਣਾ ਦੂੰਗੀ ਮੈਂ ਉਹ ਤੈਨੂੰ ਮੇਰਾ ਖਿਆਲ ਕਿੱਥੇ ਤੈਨੂੰ ਤਾਂ ਕੁੜੀ ਦਾ ਲੱਗਿਆ ਰਹਿੰਦਾ ਸਾਰਾ ਦਿਨ ਲੈ ਦੱਸ ਬੇ ਕੁੜੀ ਕੋਈ ਤੈਨੂੰ ਉੱਪਰ ਹੀ ਐਂ ਗੱਲਾਂ ਕਰਦਾ ਹੈਗਾ ਹੁਣ ਤੁਸੀਂ ਵੀ ਖਾ ਲਿਓ ਐਂ ਕਿ ਕਰੀ ਜਾਂਦੇ ਹੋ ਤੈਨੂੰ ਨਹੀਂ ਪਤਾ ਭੈਣ ਬਾਲੇ ਵਧੀਆ ਪਰੌਂਠੇ ਬਣਾਉਂਦੇ ਆ ਮੱਖਣੀ ਨਾਲ ਆਹੋ ਚੱਲ ਕੋਈ ਨਹੀਂ ਮੈਂ ਮੈਨੂੰ ਤਾਂ ਆਏਗਾ ਜਵਾਕੜੀ ਦੇਖ ਲਾ ਕਿੰਨੀ ਉਹੀ ਵਿਚਾਰੀ ਉਹੀ ਮਸੋਸਿਆ ਜਿਹਾ ਮੂੰਹ ਲੈ ਕੇ ਤੁਰੀ ਫਿਰਦੀ ਹੈ ਉਹੀ ਚੁੱਪ ਵੱਟ ਲੈਂਦੀ ਹੈ ਮੇਰੇ ਮੂਹਰੇ ਵੀ ਮਾਂ ਫਿਰ ਔਖਾ ਹੋਊਗਾ ਇਹਦਾ ਚਿੱਤਾ ਨਹੀਂ ਕੀ ਹੁਣ ਉਹਨੂੰ ਦੋਸ ਦੇਵਾਂ ਮੈਨੂੰ ਜਵਾਕ ਉਹ ਵੀ ਟੈਨਸ਼ਨ ਲੈਂਦੀ ਹੈ ਭੈਣੇ ਚੱਲ ਤੂੰ ਮੈਨੂੰ ਐਂ ਦੱਸ ਜਵਾਕਾਂ ਨੂੰ ਘਰੇ ਫੋਨ ਫੂਨ ਕਰ ਲਿਆ ਸੀ ਵੇ ਹਾਂ ਫੋਨ ਤਾਂ ਕਰ ਲਈ ਠੀਕ ਨੇ ਹੋਰ ਵੀ ਠੰਡ ਹੈਗੀ ਉਹਨਾਂ ਨੂੰ ਕਹਿ ਵੀ ਬਚਾ ਕੇ ਰੱਖੀ ਭਾਈ
ਚਲ ਕੋਈ ਨੀ ਬਸ ਤੂੰ ਵੀ ਲੈ ਲਈ ਨਾਲ ਇੱਕ ਅੱਧੀ ਕੋਟੀ ਜੀ ਕੋਈ ਨੀ ਮੇਰਾ ਤਾਂ ਸਰਜੂਗਾ ਵੱਧ ਤਾਂ ਇਸੇ ਦੇ ਹੀ ਔਖਾ ਫਿਰ ਸਰਜੂ ਮੈਨੂੰ ਪਤਾ ਤੇਰਾ ਚਾਰ ਕੁ ਦਿਨਾਂ ਨੂੰ ਫੇਰ ਆ ਜਾਏਗਾ ਆਖੂਗਾ ਭੈਣੇ ਹੁਣ ਮੈਂ ਲੀੜੇ ਲੈਣੇ ਐਵੇਂ ਬਹਾਨੇ ਜਿਹੇ
ਹੁਣ ਜਵਾਕਾਂ ਦੇ ਵੀ ਲੈ ਜੀ ਬੜੀਏ ਦੋ ਦੋ ਲੀੜੇ ਚਲ ਆਪਦਾ ਦੇਖ ਕੇ ਜੇ ਲਈ ਫਿਰ ਤੂੰ ਚੰਗਾ ਗੱਲ ਨੂੰ ਅਮਨ ਨਾਲ ਵਗ ਜੀ ਫਿਰ ਆਪਾਂ ਉਦੋਂ ਬਾਅਦ ਚੱਲਾਂਗੇ ਗੱਲ ਨੂੰ ਹਾਂ ਚੱਲ ਕੋਈ ਨਹੀਂ ਜਾਣਾ ਤੜਕੇ ਉਦੋਂ ਪਹਿਲਾਂ ਅਮਨ ਤੈਨੂੰ ਦਵਾ ਲਿਓ ਚੰਗਾ ਜਾ ਕੇ रोटियां की अड़िया पीया ने हजे तड़के ता खादी रोटी चल आ जांदे कुड़ी नूं कट्ठी बना लांगे ओ बापू हाँ ओए पे यार जमे कोई काम ही नहीं हुंदा अपने ता मुसीबतां दा पहाड़ टुटिया पया तू लम्मियां दाणी पेगा ओ फिर मैं मुसीबतां थल्ले सिर ला ला तुसी डिग रहे पहाड़ा हुण भुगत लो ओही गल फिर आके तुसी ला ला भुगत लो ए की गल बणी बणी तू ओनू दुबारे फोन कर ला दे मामे नू मैं तेरे मुंहे हाथ मानदा मैं नहीं करदा फोन फोन अगला बेइज्जती करदा नाले मेरी गल सुन ला ओदे मामे नू फोन करन दा कोई फायदा नहीं ओ ता आप ओहे जई है ओदी कोई नहीं गल सुनदा हैगा तैनू किन्ने वारी कहता मैं फिर हुण की कीता जावे ओ तू मां नू समझा दे भी पैसों की हिंड छड़ दूगी मेरा घर बच जूगा आप ले आने जाके उनू चल उनू बोल मारो रे बुला यार ओ तू मार ला यार बाज मैं नहीं आ गल सुन साडी तेरे गला खाने च बड़ती है ओ खाने च भाई बड़नी पऊगी आई नहीं लोटो ये क्यों सिर ते चक्के कर सारा जमीन आऊगी नहीं तू बथेरा सोहना सुनखा तेन अथन ओद सोनी ब्याह के लड़वांगे है दस क्यों तू डरी बिना गल मेरी गल सुन लोग मुंडे घर बसाने वास्ते गह सोहरे का घर पट्टन वास्ते थोड़ी मुंडा ब्याह देंगे चाबी तेरे को तू फड़ा चाबी फेरी करू स्टार्ट मैं तीजे दिन कह दे मैं तेन कित हो लैमन तेरी गलां ते हैरान मैं नहीं आए ब्याह नहीं होंगे होंगे यार लेके उसे आवांगे अपा अच्छा हूं उसे लिया है मेरी गल सुन लो मेरी चिट्टी दाड़ी जिथे खे ना पवा दो गौर गल सुन ला गड्डी मोड़ के खड़ा ली पांच दिन करन दी लोड़ नहीं अगला खुंडा मारदा देर नहीं लाउंदा हुंदा ओ मैं तां कुछ नहीं बोलदा हैगा तुसी ना बोलियो बस चल चंगा भैने फिर रस्ता चलते हैं है ना लै अगे चलते हैं भाभी चाह पी के जाई फिर की गल हैगी इन्हें सन्नी भी रलानी है फिर कोई नहीं हजे दो बजे आ जाओ चाह पी के फिर बग जी आ जाए भजिया चल बग चल होर लै आ गई अमन भी मेरा किन्ना कवेड़ा करेंगे सारा दिन ही उत्थे लाता इन्होंने तशहर च
ਨਿਮਾ ਕੀ ਕਰਦੇ ਆ ਭਾਬੀ ਸੂਟ ਵੇਖਣ ਲੱਗ ਗਈ ਸੀਗੀ ਉੱਥੇ ਟਾਈਮ ਲੱਗ ਗਿਆ ਤੇ ਬੈਠੇ ਭਾਬੀ ਕਹਿ ਜੇ ਲਿਆ ਸੂਟ ਇਹ ਕਿਹਦਾ ਸੂਟ ਲਿਆ ਹੀ ਨਹੀਂ ਕਢਾਈ ਕਰਨਾ ਦੇ ਕੇ ਆਈ ਆ ਮੈਂ ਤਾਂ ਉੱਥੇ ਰਾਇਲ ਕਲੈਕਸ਼ਨ ਵਾਲਿਆਂ ਤੇ ਦੇ ਕੇ ਆਈ ਆ ਅੱਛਾ ਉਹ ਕੁੜੀ ਜਿਹੜੀ ਤੇਰੀ ਸਹੇਲੀ ਨਹੀਂ ਹਾਂ ਹਾਂ ਮਾਂ ਉਹ ਕੋਟ ਸੁਨੀਰ ਵਾਲੀ ਕੁੜੀ ਹੈ ਜਿਹੜੀ ਉਸੇ ਕੋਲੇ ਦੇ ਕੇ ਆਈਏ ਕਿ ਨਾ ਤੈਨੂੰ ਪਤਾ ਮਾਂ ਮੈਂ ਤਾਂ ਵਿਚਾਰੀ ਉਹ ਇੰਨੇ ਸੋਹਣੇ ਸੂਟ ਕੱਢਦੀ ਹੈ ਤੇ ਨਾਲੇ ਸਾਰਿਆਂ ਨਾਲ ਸਸਤਾ ਰੇਟ ਆ ਮਾਮੀ ਤੂੰ ਵੀ ਇੱਕ ਅੱਧਾ ਉਹ ਤੋਂ ਹੀ ਕਢਾ ਲੈ ਕਰ ਤੂੰ ਫਿਰ ਮੇਰੇ ਨੰਬਰ ਦੇ ਦੇ ਸੈਂਡ ਕਰ ਦੀ ਤੇ ਮੈਂ ਕਢਵਾ ਲੂੰ ਇੱਕ ਅੱਧਾ ਕੋਈ ਗੱਲ ਨਹੀਂ ਮਾਮੀ ਨੰਬਰ ਤਾਂ ਕੋਈ ਨਹੀਂ ਆਪਾਂ ਵੀਡੀਓ 'ਚ ਦਿੰਨੇ ਤਾਂ ਹੁੰਨੇ ਆਗੇ ਤੂੰ ਉੱਥੋਂ ਚੱਕ ਲਿਆ ਕਰਨਾ ਨੰਬਰ ਚੱਲ ਹਾਂ ਉੱਥੋਂ ਚੱਕ ਕੇ ਨਾਲੇ ਉਹਦਾ ਤਾਂ ਸੁਭਾਅ ਵੀ ਬੜਾ ਚੰਗਾ ਹੈਗਾ ਬੜੇ ਸੋਹਣੇ ਸੂਟ ਕੱਢਦੀ ਹੈ ਬੜੇ ਸੋਹਣੇ ਹੋਣੇ ਤੇ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਦਿਖਾਏ ਅਮਨ ਦੇ ਵਿਆਹ ਵੇਲੇ ਨਾ ਇੱਕ ਫਿੱਕਾ ਜਿਹਾ ਸੂਟ ਮੈਨੂੰ ਵੀ ਕੱਢ ਕੇ ਦਿੱਤਾ ਸੀ ਬੜਾ ਹੀ ਸੋਹਣਾ ਲੱਗਦਾ ਸੀ ਹਨਾ ਸਹੀ ਗੱਲ ਹੈ ਮਾਂ ਮੈਂ ਤਾਂ ਹੁਣ ਮੈਂ ਵੀ ਆਪਣੇ ਵੀ ਸੂਟ ਕਢਾਈ ਕਰਨੇ ਦੇ ਆਈ ਦੋ ਇੱਕ ਤੇਰਾ ਦੇ ਆਈ ਇੱਕ ਆਦਾ ਦੇ ਆਈ ਮਾਮੀ ਦਾ ਫਿਰ ਮੈਨੂੰ ਨਾਪ ਨਹੀਂ ਪਤਾ ਸੀਗਾ ਉਹ ਕਹਿੰਦੀ ਮੇਰੇ ਕੋਲੇ ਬਾਹਰਲੇ ਆਰਡਰ ਵਾਲੇ ਆਏ ਪਏ ਆ ਵੀ ਮਾੜਾ ਟਾਈਮ ਲੱਗੂਗਾ ਹਜੇ ਗੱਲ ਕਰ ਡਿੰਪਲ ਨੂੰ ਤਾਂ ਮੈਂ ਕਢਾਈਆਂ ਕੜੂਈਆਂ ਹੀ ਵਾਲੇ ਸੂਟ ਪਾਉਂਦੀ ਨੇ ਮੈਨੂੰ ਘੱਟ ਹੀ ਚੰਗੇ ਲੱਗਦੇ ਪਰ ਉਹ ਕੁੜੀ ਜਿਹੜਾ ਕੱਢ ਕੇ ਦਿੰਦੀ ਹੈ ਨਾ ਬੜਾ ਹੀ ਸੋਹਣਾ ਹੁੰਦਾ ਉਹ ਮੈਂ ਬੜੀ ਰੀਜਨ ਐਂਡ ਹੋਣੀ ਆ ਚੱਲ ਚੱਲ ਹੋਰ ਇਹ ਕਹਿੰਦਾ ਆਲੇ ਨਾਲ ਆਪਣੇ ਆਰਤੀ ਨਾਲ ਕੀ ਕਹਿੰਦਾ ਆਰਤੀ ਨਾਲ ਤਾਂ ਕਰੇ ਸਾ ਮਮਾ मोटे तू आप गुड़े जे रंग ले खुले दिल दी है और तेरे वर्गी नहीं हैगी वीरा चुप करा खड़ा मई ले आई चाह चू ला के दस बोरियां ले गया उमर कहे था परसों सन चाह मगर जी तेरे रे सिटनी है मोड़ जी चल ठीक है मुड़के देना फिर आप औखे होंगे चल तू आई बेटा अमन चाह ता ना तेरी मामी बड़ा सिरा बना सौ लगे अख खड़ जाते बंदे सही गल है नजारा आ गया उत्थे पहला असीं पींदे सी चाह मैं चाह नहीं पींदे इन्होंने कल समोसे तो जरूर खा ले ये तो बड़ा हुआ देखी मैनू कहू भैने तू परौंठे वाले वधिया बनाउणे इहनू कहिंदा चाह इह तां खाण कुत्ता हैगा ही आ नहीं मस्के लाउंदा है मेरी गल सुन प्यार दा घरे बथेरा मैं तां खाण पीण दी भुख है भैने इह तां सही गल है मामा रौणकां लगियां पईआं सच्ची गल आ अज खुल के हसे आंगे होर बाले दिन हो गए टेंशन जी तुरे फिरदे सही मीमा ਆਓ ਕਿਵੇਂ ਸਾਰਾ ਟੱਬਰ ਤੁਰਿਆ ਹੁੰਦਾ ਹੈ ਲੈ ਭਾਬੀ ਅਗਲਾ ਆ ਕੇ ਰੱਖੇ ਸਤਿ ਸ਼੍ਰੀ ਅਕਾਲ ਬਾਈ ਜੀ ਸਤਿ ਸ਼੍ਰੀ ਅਕਾਲ ਹੋਰ ਹੋਰ ਬੈਠੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਪੂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਮਾਂ ਬੈ ਜੀ ਸਤਿ ਸ਼੍ਰੀ ਅਕਾਲ ਭੈਣ ਜੀ ਸਤਿ ਸ਼੍ਰੀ ਅਕਾਲ ਭਾਬੀ ਪਾਣੀ ਲੈ ਆਏ ਹੋ ਨਾ ਬਸ ਉਹ ਬਸ ਕੋਈ ਨਹੀਂ ਬਾਈ ਮਮਾ ਜੀ ਬਾ ਕੋਈ ਨਹੀਂ ਹੋਰ ਕਿਵੇਂ ਆਈ ਸੀ ਮਾਂ ਆਈ ਸੀ ਭਾਈ ਤੇਰੇ ਮੂੰਹ ਨੂੰ ਦੇਖਦੇ ਨੂੰ ਕਾਇਦੇ ਨੂੰ ਹੋ ਗਏ ਕੋਈ ਮੂੰਹ ਸਰਕਾਰ ਗੱਲ ਦਾ ਤੁਰਨਾ ਤਾਂ ਸਾਡੇ ਨਾਲ ਤੁਰ ਪੈ ਨਹੀਂ ਭਾਈ ਜਵਾਬ ਦੇ ਦੇ ਮੈਂ ਆਪਦੇ ਪੁੱਤ ਨੂੰ ਹੋਰ ਵੇਖ ਲਾ ਇਹ ਭੈਣ ਜੀ ਕਈਆਂ ਜੀ ਗੱਲਾਂ ਕਰਦੇ ਹੋ ਤੁਸੀਂ ਆਏ ਤੁਸੀਂ ਪੁੱਤ ਨੂੰ ਕਿਵੇਂ ਵੇਖ ਲੋਗੇ ਕਿਵੇਂ ਜੀ ਉਹ ਤਾਂ ਉਹੀ ਮਰ ਜਾਂਦੀ ਆ ਭਾਈ ਤੁਸੀਂ ਕੁੜੀ ਨੂੰ ਤੋਰ ਸਾਨੂੰ ਤਾਂ ਘਰ ਵੱਡੂ ਖਾਉ ਕਰਦਾ ਇਹਦੇ ਬਿਨਾ ਕੀ ਗੱਲ ਬਾਪੂ ਅੱਜ ਆ ਕੇ ਕੁੜੀ ਨੂੰ ਤੋਰੋ ਘਰ ਵੱਡੂ ਖਾਉ ਕਰਦਾ ਤੇ ਜਿੱਦੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਿਆ ਸੀ ਕਿ ਆਪ ਦੀ ਲੈ ਜੋ ਪੈਸਿਆਂ ਨਾਲ ਹੀ ਆਊ ਉਹਦੇ ਕਿੱਥੇ ਗਿਆ ਸੀ ਇਹ ਪਿਆਰ ਮੇਰੀ ਗੱਲ ਸੁਣ ਪੁਰਾਣੀਆਂ ਗੱਲਾਂ ਨੂੰ ਛੱਡ ਮੈਂ ਮਾਮੇ ਨੂੰ ਦੋ ਵਾਰੀ ਫੋਨ ਕਰ ਲਿਆ ਆ ਖੜਾ ਬੇਸ਼ੱਕ ਪੁੱਛ ਲਾ ਮੈਂ ਵੀ ਗੱਲ ਕਰ ਲਈ ਸੀ ਅਮਨ ਨਾਲ ਦੱਸਿਆ ਤਾਂ ਹੈਗਾ ਜੀ ਅਮਨ ਪੁੱਤ ਤੈਨੂੰ ਮੈਂ ਹਾਂ ਮੈਂ ਤਾਂ ਇਹ ਜੇ ਤੁਹਾਡੇ ਨਾਲ ਅੱਜ ਜਾਵਾਂ ਨਾ ਜਾਵਾਂ ਕੱਲ
मैं तो आपकी एडमिशन कराई, मैं तो पढ़ना गा। अच्छा भाई ये पढ़ना उत्थे पढ़ी जाई तू। बस बापू जी बहुत बहुत धन्यवाद जेड़ा तुसी इन्ना प्यार दिता मैनू, मैं तो थोड़ियां पढ़ाइयां तो उही चंगी हाँ, मैनू तो उही बख्श दो बस। ओए अमन छड्ड गुस्से नू, कादे वास्ते तू इहियां गल्लां करदी है, आ देख मां भी तैनू लैण आई है, बापू भी कि तैनू कहण आएगा, मैं भी तैनू लैण आया देख। अच्छा अच्छा ठीक है, मां नू ऐ तां पुछ लैंदा भी किवें लैण आई है। ਕਿਵੇਂ ਲੈਣ ਆਈਆਂ, ਹੋਰ ਕੀ ਤੈਨੂੰ ਮੈਂ ਕੋਈ ਇੱਥੇ ਆਰਤੀ ਤਾਰ ਕੇ ਲੈਣਾ, ਮੈਂ ਤਿੰਨ ਜਾਣੇ ਆ ਗਏ ਤੈਨੂੰ ਲੈਣ, ਹੋਰ ਕਿਵੇਂ ਲੈਣ ਆਉਂਦੇ ਹੁੰਦੇ ਨੇ। ਅੱਛਾ ਤੇ ਫਿਰ ਹੁਣ ਜਵਾਨ ਜ਼ਿਆਦਾ ਨਹੀਂ ਲੱਗਦੀ? ਮੇਰੇ ਜਵਾਨ ਨਹੀਂ ਲੱਗੀ ਮਾਂ, ਇਹ ਜਵਾਨ ਕਿਹਨੇ ਖਿਲਾਈ ਆ, ਤੁਸੀਂ ਖਿਲਾਈ ਹੈਗੀ। ਪਹਿਲਾਂ ਮੈਨੂੰ ਐਂ ਦੱਸੋ ਅੱਜ ਮੈਂ ਵਗ ਜੂੰ, ਕੱਲ੍ਹ ਨੂੰ ਤੁਸੀਂ ਫੇਰ ਆਖੋਗੇ ਲਿਆ 2 ਲੱਖ, ਲਿਆ 4 ਲੱਖ ਫੇਰ। ਓਏ ਅਮਣਾ ਮੇਰੀ ਗੱਲ ਸੁਣ, ਤੂੰ ਚੁੱਪ ਕਰ, ਮਾਂ ਤੂੰ ਸਮਝਾ ਇਹਨੂੰ, ਇਹਨੂੰ ਕਹਿ ਆਪਦੇ ਕੱਪੜੇ ਚੱਕ ਸਾਡੇ ਨਾਲ ਤੁਰ ਪਾ। ਮਾਂ ਚੁੱਪ ਕਰ ਜਾ, ਇਹ ਫੈਸਲਾ ਮੇਰਾ ਹੈ, ਮੇਰੀ ਜ਼ਿੰਦਗੀ ਆ, ਮੈਂ ਦੇਖਣਾ ਵੀ ਕੀ ਕਰਨਾ ਗਾ। ਓ ਅਮਨ ਅਗਲੇ ਆਏ ਨੇ, ਹੁਣ ਤੂੰ ਵਗ ਜਾ ਪੁੱਤ ਇਹਨਾਂ ਨਾਲ। ਮਾਮਾ ਚੁੱਪ, ਮੇਰੀ ਜ਼ਿੰਦਗੀ ਹੈ, ਮੇਰੀ ਜ਼ਿੰਦਗੀ ਦਾ ਫੈਸਲਾ ਮੈਨੂੰ ਲੈ ਲੈਂਦੋ। ਭਾਈ ਹਰਜੀਤ ਤੂੰ ਕਹਿ ਕਹਿ ਯਾਰ, ਆਪਦੀ ਭੈਣ ਨੂੰ ਸਮਝਾ ਕੇ ਇਹਦੇ ਦੇਖ ਤੈਨੂੰ ਲੈਣ ਆਇਆ ਇੰਨੇ ਪਿਆਰ ਨਾਲ, ਚੱਲ ਗਲਤੀ ਇਨਸਾਨ ਤੋਂ ਹੀ ਹੁੰਦੀ ਹੁੰਦੀ ਹੈ। ਇੱਕ ਮਿੰਟ ਮੈਂ ਵਗ ਜੂੰ ਤੁਹਾਡੇ ਨਾਲ, ਮੈਨੂੰ ਇਹ ਚੀਜ਼ ਅਸਥਾਨ ਤੇ ਲਿਖ ਕੇ ਦਿਓ ਵੀ ਅਸੀਂ ਇਸ ਘਰ ਦੇ ਵਿੱਚੋਂ ਤੇਰੇ ਪੇਕੇ ਘਰ ਦੇ ਵਿੱਚੋਂ 100 ਰੁਪਏ ਦਾ ਸੂਟ ਵੀ ਨਹੀਂ ਮੰਗਦੇ, ਮੈਂ ਖੁਸ਼ੀ ਖੁਸ਼ੀ ਜਾਊਂ। ਅੱਛਾ ਤੈਨੂੰ ਲਿਖ ਕੇ ਦਈਏ? ਹਾਂ ਲਿਖ ਕੇ। ਮੈਂ ਉਹਦਾ ਮਾਂ ਪਿਓ ਨੇ ਦਾਜ ਚ ਦਿੱਤਾ ਕੀ ਸੀਗਾ, ਕੀ ਦਿੱਤਾ ਸੀ? ਘਿਓ ਪੈਲਸ ਚ ਰੋਟੀ ਕਰਤੀ, ਅਸੀਂ ਤਾਂ ਮੀਟ ਬਣਾਤਾ ਤੇ ਹੋਰ ਕੀ ਕਰਤਾ, ਆ ਜ਼ਮੀਨ ਤੇ ਤੋਖ ਡਾਨੇ ਮਾਰੇ ਨੇ, ਅਸੀਂ ਰਿਸ਼ਤਾ ਲਿਆ ਸੀ, ਉਦੋਂ ਅਸੀਂ ਟਰੱਕ ਭਰ ਭਰ ਦਾਜ ਦੇ ਲੈਂਦੇ, ਮੇਰੇ ਪੁੱਤ ਨੂੰ 12 ਕਿੱਲੇ ਜ਼ਮੀਨ ਦੇ ਆਉਂਦੇ ਸੀ। ਮਾਂ ਇੱਕ ਮਿੰਟ ਗੁੱਸਾ ਨਾ ਕਰਿਓ, ਇਹ ਗੱਲਾਂ ਕਹਿਣ ਦੀਆਂ ਤਾਂ ਹੁੰਦੀਆਂ ਨਹੀਂ। ਅਗਲਾ ਕਹਿੰਦਾ ਮੇਰੀ ਮਾਂ ਨੇ ਇਹੋ ਜਿਹੇ ਸੰਸਕਾਰ ਨਹੀਂ ਦਿੱਤੇ, ਮੈਂ ਘਰੇ ਆਇਆ ਨਹੀਂ ਬੇਇੱਜ਼ਤੀ ਕਰਾਂ, ਗੱਲ ਕਰ, ਤੁਹਾਡੀ ਗੱਲ ਦਾ ਜਵਾਬ ਮੈਨੂੰ ਦੇਣਾ ਪਊਗਾ। ਕੀ ਸੀ ਤੁਹਾਡੇ ਘਰੇ ਤੇ ਅੱਜ ਕੀ ਹੈਗਾ, ਘਰ ਭਰਿਆ ਪਿਆ ਤੁਹਾਡਾ? ਅੱਛਾ ਤੁਸੀਂ ਕੋਈ ਬਣਾਤਾ ਹੈ ਫਿਰ ਸਾਰਾ ਕੁਝ, ਅਸੀਂ ਤਾਂ ਭੁੱਖੇ ਨੰਗੇ ਫਿਰਦੇ ਸੀ ਉਹਦੇ ਦੇ। ਮਾਂ ਮੈਂ ਤਾਂ ਇਹ ਗੱਲ ਕਹਿੰਦੀ ਨਹੀਂ ਵੀ ਭੁੱਖੇ ਨੰਗੇ ਹੋ, ਮੈਂ ਤਾਂ ਤੁਹਾਨੂੰ ਇਹ ਗੱਲ ਕਹਿਣੀ ਹੈ ਸੋਖਾ ਵੀ ਤੁਸੀਂ 12 ਕਿੱਲਿਆਂ ਦੇ ਮਾਲਕ ਹੋ, ਨੰਗ ਨਾ ਬਣੋ ਮੰਗ ਕੇ। ਮੰਗ ਕੇ ਨੰਗ ਅਸੀਂ ਜਮਾਂ ਨਹੀਂ ਬਣਦੇ, ਨਾ ਅਸੀਂ ਕੱਲ ਮੰਗਿਆ ਨਾ ਅਸੀਂ ਅੱਜ ਮੰਗਿਆ, ਜਿਹੜਾ ਹੱਕ ਹੈ ਅਸੀਂ ਤਾਂ ਹੱਕ ਕਹਿੰਦੇ, ਤੇਰਾ ਹੱਕ ਹੈ ਜ਼ਮੀਨ ਤੇ, ਤੂੰ ਆਪਦਾ ਆਪਦੀ ਮਾਂ ਤੋਂ ਲੈ। ਕੀ ਗੱਲ, ਮੇਰੀ ਮਾਂ ਬੈਠੀ ਹੈ ਜਿਉਂਦੀ ਜਾਗਦੀ, ਕਾਹਦਾ ਹੱਕ ਹੋਇਆ? ਕਿਹੜੀ ਗੱਲ ਹੋਈ ਸੀ ਤੁਹਾਡੇ ਨਾਲ? ਨਹੀਂ ਮੈਂ ਜ਼ਮੀਨ ਲੈਂਦੀ। ਅਮਣਾ ਮੇਰੀ ਗੱਲ ਸੁਣ, ਬਾਪੂ ਤੂੰ ਸਮਝਾ ਦੇ ਨਾ ਮਾਂ ਨੂੰ, ਕਹਦੇ ਕਾਹਨੂੰ ਐ ਕਰਦੀ। ਜਿਹੜੀ ਗੱਲ ਹੈਗੀ ਸੀ ਉਹ ਆਪਣੀ ਹੋਈ ਸੀ, ਕੋਈ ਹੱਕ ਦੀ ਨਹੀਂ ਸੀ, ਕੋਈ ਕਾਹਦੀ ਦੀ, ਹੋਰ ਨਹੀਂ, ਆਪਾਂ ਜ਼ਮੀਨ ਵਾਸਤੇ ਨਾ ਰੈਬੜੀ ਕਰੀ ਸੀ ਨਾ ਤੇ ਨਹੀਂ ਚੱਚੀ ਯਾਰ, ਹੁਣ ਉਹੀ ਗੱਲ ਤਾਂ ਨਹੀਂ ਦਵੱਲੀ ਜਾਣੀ? ਫਿਰ ਮੈਂ ਤਾਂ ਐਂ ਕਹਿੰਦੀ ਆ ਵੀ ਇਹ ਤਾਂ ਡੰਡਾ ਦੇਖ ਲਓ ਭਾਈ, ਹੁਣ ਤੁਸੀਂ ਵੀ ਕਿਵੇਂ ਬੋਲਦੀ ਆ ਡੰਡਾ, ਇਹ ਤਾਂ ਉੱਥੇ ਵੀ ਐਡਾ ਹੀ ਲੱਗਿਆ, ਅਸੀਂ ਬੋਲਦੀ ਆ ਸਾਡੇ ਮੂਹਰੇ, ਜਦੋਂ ਸਾਨੂੰ ਵਿਚੋਲੇ ਨੇ ਕਿਹਾ ਸੀ ਉਦੋਂ ਜ਼ਮੀਨ ਦੇ ਲਾਲਚ ਤੇ ਭਾਈ ਸਾਕ ਅਸੀਂ ਲਿਆ ਸੀ, ਅਗਲੇ ਨੇ ਕਰਾਇਆ ਸੀ ਵਿਚੋਲੇ। ਮਾਸੀ ਮੈਂ ਸਭ ਜਾਣਦਾ ਮੇਰੀ ਭੈਣ ਨੂੰ, ਠੀਕ ਹੈ ਨਾ, ਪਹਿਲਾਂ ਜਮਾਂ ਨਹੀਂ ਬੋਲਦੀ, ਜਿੱਦੇ ਦੀ ਵਿਆਹੀ ਹੈ ਨਾ ਤੁਹਾਡੇ ਕਰਕੇ ਬੋਲਣ ਲੱਗੀ ਹੈ, ਇਹ ਕੋਈ ਚੁੱਪ ਕਰਕੇ ਨਹੀਂ ਰਹਿ ਸਕਦੀ ਫਿਰ ਉੱਥੇ ਵੀ ਆਈ। ਅੱਛਾ ਅਸੀਂ ਲਾਤੀ ਬੋਲਣ, ਚੱਲ ਕੋਈ ਨਹੀਂ ਮੰਮੀ ਜੀ, ਇਹਨਾਂ ਗੱਲਾਂ ਨੂੰ ਛੱਡੋ, ਜਿੰਨੀ ਆਪਣੀ ਨਿਵਗੀ ਵਧੀਆ ਕਿ ਤੁਸੀਂ ਆਪਦੇ ਘਰੇ ਹੋ, ਅਸੀਂ ਆਪਦੇ ਘਰੇ, ਅਸੀਂ ਤਾਂ ਤੁਹਾਨੂੰ ਕੋਈ ਗੱਲ ਹੀ ਨਹੀਂ ਕਹੀ। ਚੱਲ ਬਸ ਮੁੰਡਿਆ, ਫਿਰ ਵਾਲੀਆਂ ਗੱਲਾਂ 'ਚ ਫਾਇਦਾ ਨਹੀਂ, ਚੱਲ ਤੈਨੂੰ ਮੈਂ ਹਫ਼ਤੇ 'ਚ ਵਿਆਹ ਕੇ ਦਿਖਾਉਂ, ਬੈਠੀਆਂ ਰਹਿਣ ਦੇ ਇਹਨਾਂ ਨੂੰ, ਮਾਮਾ ਕਿਉਂ ਕਰਦੇ? ਕਿਸੇ ਦਾ ਹੋਇਆ ਨਾ ਹੋਵੇ ਕਿਉਂ ਬੋਲਦੇ? ਕਾਹਦੇ ਨਾਲ ਵਿਆਹ ਲਓਗੇ ਜਿੰਨਾ ਚਿਰ ਤਲਾਕ ਨਹੀਂ ਹੁੰਦਾ, ਕਿਵੇਂ ਵਿਆਹ ਕਰਾ ਲੂ? ਅਸੀਂ ਵਿਆਹ ਲਾਂਗੇ ਅਸੀਂ ਤਾਂ। ਅੱਛਾ ਹਾਂ ਵਿਆਹਾਂਗੇ। ਚੱਲ ਕੋਈ ਗੱਲ ਨਹੀਂ, ਫਿਰ ਵਿਆਹ ਲਿਓ, ਤੁਹਾਡੇ 'ਚ ਹਿੰਮਤ ਹੋਈ ਤੁਸੀਂ ਵਿਆਹ ਕਰਾ ਲਿਓ, ਮੇਰੇ 'ਚ ਹਿੰਮਤ ਹੋਈ ਤਾਂ ਮੈਂ ਦਿਖਾ ਦੂੰ। ਚੱਲ ਦਿਖਾ ਦੇ ਯਾਰ, ਕੁਛ ਤਾਂ ਕਰਨਾ ਹੋਇਆ ਤੂੰ ਕਰ ਲਈ। ਅੱਛਾ ਚੱਲ ਕਾਹਨੂੰ ਚੱਜੂ ਪਾਇਆ ਯਾਰ, ਤੁਸੀਂ ਗੱਲ ਜਿਹੜੀ ਨਵੇੜਨ ਵਾਲੀ ਆ ਪੁੱਤ ਉਹ ਕਰ ਲਓ। ਬਸ ਨਿਬੜੀ ਪਈ ਹੈਗੀ, ਇਹ ਕਹਿੰਦੀ ਵੀ ਪੈਸਿਆਂ ਨਾਲ ਤੁਰ, ਮੈਂ ਪੈਸੇ ਕਿੱਥੋਂ ਲੈ ਜਾਂ? ਬੋਲ, ਦੇਣ ਸਾਈਨ ਕਰਕੇ ਵੀ ਨਹੀਂ ਮੰਗਦੇ, ਵਗ ਜਾਨੀ ਆ ਮੈਂ ਤਾਂ। ਕਿਉਂ ਕਰ ਤੂੰ ਸਾਈਨ ਕਰਕੇ ਦਈਏ? ਹਾਂ ਜਿਹੜੇ ਹੱਕ ਹੀ ਸੱਚ ਤਾਂ ਕਹਿੰਦੇ ਵੀ ਲੈ, ਅਸੀਂ ਹੋਰ ਨਹੀਂ ਕਿਸੇ ਨੂੰ ਦੇਣ ਦਿੰਦੇ, ਜਿਹੜਾ ਤੂੰ ਕਹਿੰਦੇ ਜ਼ਮੀਨ ਮੈਂ ਤਾਂ ਫਲਾਣੇ ਨੂੰ ਦਿੰਦੇ, ਕਹਿੰਦੇ ਅਸੀਂ ਦੇਣ ਦਿੰਦੇ। ਭੈਣੇ ਇਹਨੂੰ ਹਿੱਸਾ ਦੇ ਹੀ ਦੇ। ਕੋਈ ਨਹੀਂ, ਦਿੱਤੇ ਪਏ ਨਾ ਹਿੱਸੇ। ਮੰਮੀ ਚਾਹ ਪੀਣੀ ਆ? ਚਾਹ ਪੀਣੀ ਆ ਰੇੜੀ? ਬਸ ਜੇ ਚਾਹ ਪੀਣੀ ਆ ਠੀਕ ਆ, ਨਹੀਂ ਆਉਂਦਾ ਕੋਈ ਨੀ ਆਪਦੇ, ਤੁਸੀਂ ਆਏ ਧੰਨਵਾਦ ਤੁਹਾਡਾ, ਜਾਓ ਨਾ, ਮੈਂ ਅੱਜ ਪੈਸੇ ਲਵਾਂ ਮੇਰੀ ਮਾਂ ਤੋਂ, ਨਾ ਲਵਾਂ ਕੱਲ, ਜਿੱਥੇ ਤੁਸੀਂ ਮੁੰਡਾ ਵਿਆਹਣਾ ਵਿਆਹ ਸਕਦੇ। ਬਸ ਫਿਰ ਬੈਠੀ ਰਹਿ, ਚੱਲ ਰਾਜ ਖੜਾ ਹੋ ਤਾਂ। ਹੁਣ ਭਾਈ ਤੇਰੀ ਪੱਥਰ ਤੇ ਲਖੀਰ ਆ ਫਿਰ, ਮੇਰੀ ਤਾਂ ਪੱਥਰ ਤੇ ਲਖੀਰ ਆ ਬਾਪੂ। ਚੱਲ ਰਾਜ ਖੜਾ ਹੋ, ਬੜੀਆਂ ਗੱਲਾਂ 'ਚ ਫਾਇਦਾ ਨਹੀਂ ਹੈਗਾ। ਅੱਛਾ ਸਿਆਣਾ ਤਾਂ ਜੀਣਾ ਦਿੱਤੇ। ਚੱਲ ਪਰ ਇੱਕ ਮਿੰਟ ਮਾਂ, ਆ ਫੜਾ ਚਾਬੀ। ਕੀ ਗੱਲ ਬਈ? ਮੇਰੀ ਹੈ ਗੱਡੀ। ਅੱਛਾ ਹਾਂ, ਮੇਰੀ ਮਾਂ ਨੇ ਦਿੱਤੀ ਸੀ। ਅੱਛਾ ਤੇ ਜਿਹੜੀਆਂ 6 ਮਹੀਨੇ ਸਾਡਾ ਖਾ ਹੰਡਾ ਕੇ ਆਈਆਂ ਤੇ ਉਹ ਖਾ ਹੰਡਾ ਕੇ ਆਈਆਂ, ਖਾਣ ਹੰਡਾ ਉਹਨੂੰ ਮੈਨੂੰ ਕੀ ਦਿੱਤਾ ਸੀ? ਆ ਵੀ ਲਾ ਦੇ, ਮੈਂ ਤਾਂ ਕੰਨਾਂ 'ਚ ਵਾਲ ਲਾ ਲੈ, ਫੜ ਲਿਆ ਫੜਾ ਫੜਾ, ਆ ਲੈ ਲੈ। ਹਾਂ ਫੜ, ਇੱਧਰ ਆਓ, ਗੱਲ ਸੁਣੋ। ਆਹ ਸੰਸਕਾਰ ਦਿੱਤੇ ਨੇ? ਹਾਂ ਹਾਂ, ਮੇਰੀ ਮਾਂ ਨੇ ਸੰਸਕਾਰ। ਆ ਚੇਨ ਲਾ, ਓਏ ਕਾਨੂੰ ਸ਼ਾਮ ਲਾ ਦੇ, ਚੇਨ ਲਾ ਦੇ, ਕੋਈ ਗੱਲ ਨਹੀਂ ਸੁਣਨੀ ਤੁਹਾਡੀ, ਬਹੁਤ ਹੋ ਗਿਆ। ਤੁਹਾਡੇ ਵਰਗੇ ਲਾਲਚੀਆਂ ਦੇ ਕਰਕੇ ਨਾ ਪਤਾ ਨਹੀਂ ਕਿੰਨੇ ਕੁ ਘਰ ਉਜੜੇ ਨੇ, ਪਤਾ ਨਹੀਂ ਕਿੰਨੀਆਂ ਕਹੇ ਜੇ ਦਾਜ ਦੀ ਬਲੀ ਚੜੀਆਂ ਨੇ ਗੀਆਂ ਕੁੜੀਆਂ।
सारे तुसी यहो करिए ना मैं चुप कर जा कुछ नहीं बोलना हैगा का संस्कार दिते ने माँ ने मेरी गल सुन मेरी माँ ने तो संस्कार मैनू बहुत चंगे दिते सी थोड़े वर्गे लोग पता की सोचते भी लख मंगिया लिया कोई गल नहीं अगले नू चाड़ दो सूली ते अगले दस लख ले की गल पता नहीं किन्ने कु कुड़िया के भरा मर गए इन्होंने गल्ला करके तो कि कुड़िया मर गई थोड़े वर्गे लोग सिरी चढ़ जाते हैं जे ये जहाँ थोनू ए क्या जाए करो तुम की ज्यादा दिमाग खराब हो नहीं भाई मेरी गल सुना आप कर लिया मैं बोल पी ਇਹ ਜਿਹੀਆਂ ਬਹੁਤ ਕੁੜੀਆਂ ਨੇ ਬਈ ਜਿਹੜੀਆਂ ਇਹ ਜੇ ਲੋਕਾਂ ਦੇ ਹੱਥੋਂ ਮਰ ਜਾਂਦੀਆਂ ਨੇਗੀਆਂ ਵਿਚਾਰੀਆਂ ਪੇਕੇ ਆ ਕੇ ਨਹੀਂ ਕਹਿ ਸਕਦੀਆਂ ਕੋਈ ਗੱਲ ਵੀ ਸਾਨੂੰ ਆਹ ਚੀਜ਼ ਦੇ ਦਿਓ ਉਹ ਵਿਚਾਰੀਆਂ ਉੱਥੇ ਘੁੱਟ ਘੁੱਟ ਮਰੀ ਜਾਂਦੀਆਂ ਨੇ ਇਹ ਲੋਕਾਂ ਨੇ ਜੀਣਾ ਆਰਾਮ ਕਰ ਰੱਖੇ ਕੁੜੀਆਂ ਦਾ ਚੱਲ ਕੋਈ ਨਾ ਜਿਹਦੇ ਨਹੀਂ ਕੁੜੀ ਹੁੰਦੀ ਉਹਨਾਂ ਨੂੰ ਨਹੀਂ ਇਹ ਚੀਜ਼ ਦਾ ਪਤਾ ਲੱਗਦਾ ਚੱਲ ਚੁੱਪ ਕਰ ਮੈਨੂੰ ਚੱਲ ਕੋਈ ਨਾ ਚੁੱਪ ਕਰਾ ਮੜੀ ਨੇੜੇ ਹੋ ਕੇ ਚੁੱਪ ਕਰਾ ਕੋਈ ਨਾ ਚੁੱਪ ਹੋਰ ਪਾਪਾ ਸਾਰਾ ਕੁਝ ਲਾ ਲਿਆ ਬਸ ਕੋਈ ਨਾ ਵਧੀਆ ਹੋ ਗਿਆ ਬਸ ਮੇਰੀ ਧੀਰੋ ਬਸ ਮੈਂ ਤੇਰੇ ਨਾਲ ਰਹਿਣਾ ਤੇਰੀ ਮਾਂ ਪੁੱਤ ਤੇਰਾ ਸਾਥ ਦੇਊਗੀ ਹੁਣ ਬਸ रोना नहीं पर मैं रो के ना दिखा चल चुप करो पुत्र हाँ जी सत श्री अकाल हुणे हुणे तुसीं साडी वीडियो देखी वीडियो किवें लगी कमेंटां दे विच जरूर दस्सिओ वीडियो वधिया लगी तां कि शेयर जरूर कर दिओ जिहड़े दोस्तां ने चैनल सबसक्राइब नहीं कीता ओह चैनल नूं जरूर सबसक्राइब कर लो नाल दित्ती बैल जरूर दबा लिया करो तां जो तुहाडे कोले साडियां नवीआं नवीआं वीडियो दी नोटिफिकेशन पहुँच सके वीडियो वधिया लगी तां अपने दोस्तां दे विच शेयर जरूर कर दिया करो धन्नवाद दोस्तों सत श्री अकाल